जी सत श्री अकाल दोस्तों, मैं कुलवंत सिंह गिल एक बार फिर हाजिर हो चुके हैं अज के ताज़ा अपडेट्स लेके। सो प्रोग्राम खुण चर्चा में तुहाडा हार्दिक स्वागत है। थोड़े समय बाद सरी कैनेडा की धरती तो साढ़े सीनियर पत्रकार निरंजन सिंह जी लहल मेरे नाल मुखातब होणगे, गल्लां बातां करांगे उन्हां दे नाल पोलीटिकली। तुहानू सब नू पता कि जलंधर जिमणी चोण दा सिर ते है, चोण प्रचार जिहड़ा हैगा वह बंद हो चुके हैं 8 मई नू। अज 9 मई का प्रोग्राम रिकॉर्ड हो रहा है और 10 मई 2023 वोटा पैनिया जलंधर जिमनी चोण दी, केड़ी पार्टी बाजी मार दी है ये हजे कहना मुश्किल होगा, क्योंकि 10 तरीक न वोटर जेड़े ने अपनी अपनी वोट का इस्तेमाल करे और 13 मई में रिजल्ट जोड़ा है नतीजा वह आ जाना, यानी कि 3 दिन बाद। 3 दिन सह सुके रहे, पहला 10 में सह सुके रहे कि केड़ी वोट कित्थे भुगती है, क्योंकि आम आदमी पार्टी दे जिहड़े विधायक मंत्री ने वो ये गल कह रहे कि असी लखां वोटां ते जित्तांगे और बाकी पार्टियां दी जमानतां जब्त होणगीआं। भगवंत मान साहब मुख्यमंत्री पंजाब दा ये कहना है कि सारियां पार्टियां एक पासे लगियां होईयां ने और साडी आम आदमी पार्टी एक पासे लगी हुई है और आम आदमी पार्टी यकीनन जित प्राप्त करूगी। जित किहदी हुंदी है बाद दी गल है। गुजरात में भी आम आदमी पार्टी कहें असी भारी बहुमत नाल जित्तांगे, उत्थे पूरी तरह हार गए। हिमाचल आम आदमी पार्टी ने पूरी बाह लाई सी, हिमाचल में पत्ता साफ हो गया। संगरूर जिमनी चोण चो ऑलरेडी पहला ही आम आदमी पार्टी एक सिंगल सीट हार चुकी है, हुण इह जलंधर की सीट जिहड़ी आम आदमी पार्टी वास्ते ते बाकी पार्टियां दे उम्मीदवारां वास्ते बकार का सवाल बनी हुई है। जितना एक नहीं है, चाहे वह आम आदमी पार्टी जितते, चाहे कांग्रेस जितते, चाहे अकाली जितते, या फिर होर जित, लेकिन हर पार्टी ने अपना अपना जोर जिहड़ा है वह जलंधर दे विच लाया होया। हुण दूजे पासे जे आपां गलबात करिए तां जिहड़े बैड एलीमेंट ने, माड़े अंसर ने, उन्होंने पूरा जोर लाया, पूरी बाह लाई हुई है। चोरियां चकारियां इत्थे बस नहीं, श्री दरबार साहब की हैरीटेज स्ट्रीट जिहड़ा कि रास्ता जाता है संगतां दा, रास्ता जाता हैरीटेज स्ट्रीट का श्री दरबार साहब नू, उत्थे रैगूलर 2 धमाके होंदे ने। हालांकि जुगाड़ बंब नाल धमाके किए गए, लेकिन धमाका धमाका ही है। IED का इस्तेमाल किया गया, एक धमाका 6 मई नू सवेरे हुंदा है, उस बाद 8 मई नू हुंदा है। कुल मिला के ये कौन करवा रहा है? कहते श्री गुरु ग्रंथ साहब के पत्रे फूके जा रहे हैं, कहते गुटका साहब की बेअदबी हो रही है, कहते गुरु घर के जाके ग्रंथी सिंघां की कुटमार की जा रही है, कहते धर्म परिवर्तन हो रहे हैं और कहते जगाड़ बंब धमाके। हालांकि इन धमाकों के किसी की जान नहीं गई, मामूली सट्टा बजिया ने, पर जे धमाका वड्डा हुंदा हो सकता करन वाले ने यह धमाका मारन वास्ते ना किया हो, बल्कि डराउन वास्ते किया हो, दहशत पैदा करन वास्ते किया हो। कोई पहला मौका नहीं है कि चोणां दे विच इस तरह के धमाकियां दा होना, इस तो पहला भी इतिहास गवाह है। चोणां दे दिनां दे विच धर्म दे नां ते बंदे लड़ाइयां झगड़े ब्लास्ट धमाके ये हुंदे आए। हालांकि साडे पंजाब दे मानयोग सत्कारयोग DGP पंजाब खुद उत्थे जाके मुआयना करके आए ने, खुद जायजा लेके आए ने, उन्होंने कहा स्थिति सारी कंट्रोल च है, जांच एजेंसियां जुट चुकियां ने, जांच दे विच दोषी नूं बख्शिया नहीं जाऊगा। कल्ले कल्ले CCTV कैमरे की फुटेज चैक की जा रही, क्योंकि हैरीटेज स्ट्रीट दे विच अणगिणत CCTV कैमरे लगे हुए ने। किते ना किते उस अंसर ने, उस गलत अंसर ने गलती की होएगी इन्हां धमाकियां नूं करन दे विच और इन्हां आत्म बंबां नूं लुकाउण दे विच। सरगर्म है पुलिस, पंजाब सरकार पूरे संपर्क दे विच है DGP पंजाब दे कि इहनूं इमीजिएट सॉल्व किया जाए भी कौन ने जिहड़े ये श्री दरबार साहिब दे विच बाहर धमाके कर रहे ने और संगतां नूं किते ना किते डराउण की कोशिश की जा रही। इस दे नाल नाल श्रोमणी गुरद्वारा प्रबंधक कमेटी ने भी पंजाब सरकार नूं अपील की है कि वह यकीनी
सुरक्षा को यकीनी बनावे। ये बड़ी मंदभागी घटना है, एक दहशत है जिहड़ी कि कुछ लोग फैला रहे हैं। सो दोस्तों, पंजाब दे विच काफ़ी कुछ हिलजुल हो रही है। कटारू चक बारे जिहड़े मंत्री ने पहला भी आप गलबात कर चुके हैं, वीडियोज़ वायरल होना, कट वढ़ के एडिट करके वीडियोज़ वायरल होना, ये कोई पहली बार नहीं हो रहा। अकाली दल की सरकार वेले कांग्रेस करती सी, कांग्रेस वेले अकाली दल करता सी, इन्हां लोकां ने ट्रेंड बना लिया एक दूजे नूं बदनाम करन दा। एक कटारू चक दा वीडियो बड़ा सोशल मीडिया ते वायरल हो रहा है, वो कट के एडिट करके पता नहीं वो किहड़े दिमाग नाल बनाया गया। वो कहिंदा भी मैं पंजाब दे मुंडे रखे ने, मैं भारत दे मुंडे रखे ने, मैं रूसा नहीं रखे। वो तो कॉमेडी कीती गई है। किसी नूं बदनाम करना, किसी नूं इल्जामात लाउणे, ये बड़ी सौखी गल, वो साढ़े ते भी लग सकते हैं, मेरे ते भी लग सकते हैं, किसी ते भी लग सकते हैं, पर सच्चाई जिहड़ी है वो किन्नी कु नेड़े है, किन्नी कु दूर है, ये जांच ही दस सकती है। असी हुण उधरों कटारू चक की जाँच वास्ते सिट का गठन करता, सिट हुण जाँच करूगी जिहड़े वीडियो ने वो असली है कि नकली है, टैंपर तो नहीं किए हुए। और जे कटारू चक मंत्री आम आदमी पार्टी के दोषी पाए जाते हैं तो उन्होंने गद्दी तो हाथ धोना पै सकता है, और आम आदमी पार्टी को कितने ना कितने नामोशी का सामना भी करना पै सकता। उधरों सिद्धू मूसेवाले के पिता ने जलंधर में आम आदमी पार्टी के खिलाफ चोण प्रचार किया। उस तो बाद उन्होंने घर की अचानक मानसा के सुरक्षा जिहड़ी है घर की वो बढ़ा दी गई पंजाब सरकार, पंजाब पुलिस वल्लों। इहदे पिछे की इनपुट्स ने यह नहीं पता, ये कहा नहीं जा सकता, क्योंकि इनपुट्स जिहड़ियां ने जदों हुंदियां ने उदों ही सुरक्षा बढ़ाई जाती है। सिद्धू मूसेवाले नूं मारन वास्ते भी इनपुट सेंटर सरकार वल्लों सीगी, केंद्र एजेंसियां वल्लों, पर पंजाब ने बहुती गौर नहीं की, उहदी सिक्योरिटी वापस लै ली, उहनूं निहत्था करता, तो उस तों बाद उह मारिया गया। सो दोस्तो, ये बहुत सारिया गल्लां ने जिहड़ियां पंजाब दे विच वापरदियां ने और वापरदियां ही रहणगियां। लेकिन धार्मिक ग्रंथां नूं, धार्मिक स्थानां नूं टारगेट करना, धार्मिक स्थानां नूं ब्लास्ट करने एक बहुत ही अच्छी गल नहीं है, और माड़े आंसरां नूं ये सोचना चाहिए कि वह पोलीटिकली हत्थे चढ़ के जिहड़े गलत कारनामे करते ने उन्हां नूं नहीं करने चाहिए। साडे नाल लैल साहब जुड़ चुके ने। लैल साहब, तुहाडा बहुत बहुत स्वागत है जी। लड़ाई झगड़े बेअदबियां धमाके होंदे रहिंदे ने, पर इह पहली बार होया है कि दरबार साहब की हैरीटेज स्ट्रीट दे विच जिथों संगतां दा वास है, संगतां निकलदियां ने, उत्थे दो धमाकियां दा हो जाणा, हालांकि वो जगाड़ू बंब सी, लेकिन फिर भी धमाके दा धमाके ने की कहना चाहुंदे इहदे बारे? हाँ जल साहब, गलत यह है भी जो वेखण वाली गलत यह है कि आप एक पासे ते पंजाब दी सरकार जिहड़ी उह कहिंदी है कि इत्थे जिहड़े लॉ एंड आर्डर की स्थिति बड़ी कंट्रोल हेठ है, पर नित दिन कोई ना कोई जिहड़ी घटना है वह घटदी रहिंदी है। ਕਿਤੇ ਗੈਂਗਸਟਰਾਂ ਦਾ ਆਪਸੀ ਇੱਕ ਦੂਜੇ ਨੂੰ ਮਾਰ ਦੇਣਾ, ਕਿਤੇ ਉਹਨਾਂ ਦੇ ਪੁਲਿਸ ਮੁਕਾਬਲੇ ਬਣਾ ਦੇਣੇ, ਪਰ ਇਹ ਨਵੀਂ ਜਿਹੜੀ ਗੱਲ ਅੰਮ੍ਰਿਤਸਰ ਦੇ ਵਿੱਚ ਵਿਰਾਸਤੀ ਮਾਰਗ ਦੇ ਉੱਤੇ ਜੋ ਕੁਛ ਹੋਇਆ, ਪਹਿਲਾਂ ਤਾਂ ਸਰਕਾਰ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਸੀ ਹੈ। ਜਦੋਂ ਪਹਿਲਾ ਧਮਾਕਾ ਹੋਇਆ ਤੇ ਕਈ ਕਿਸਮ ਦੀਆਂ ਗੱਲਾਂ ਕਰਕੇ ਤੇ ਉਹ ਇਹਨੂੰ ਟਾਲ ਦਿੱਤਾ ਗਿਆ ਵੀ ਇਹ ਤਾਂ ਧਮਾਕਾ ਨਹੀਂ, ਸਗੋਂ ਅੰਦਰੋਂ ਹੀ ਕੋਈ ਏਦਾਂ ਦੀ ਜਿਹੜੀ ਆ ਫੁੱਟ ਹੋਈ ਗੱਲ। ਤੇ ਜਦੋਂ ਦੂਸਰਾ ਧਮਾਕਾ ਹੋਇਆ ਤੇ ਫਿਰ ਸਰਕਾਰ ਦੇ ਕੰਨਾਂ ਤੇ ਜਿਹੜੀ ਆ ਉਹ ਜੋ ਸਰਕੀ ਹੈ ਤਾਂ ਫਿਰ ਇਹ ਹਰਕਤ ਚ ਆਏ ਨੇ। ਤੇ ਇਸ ਕਰਕੇ ਹੁਣ ਭਾਵੇਂ ਵੱਖਰੀ ਗੱਲ ਆ, ਐਨ ਐਸ ਜੀ ਜਾਂ ਹੋਰ ਜਿਹੜੀਆਂ ਸਾਡੀਆਂ ਐਨ ਐਸ ਏ ਹੈ ਉਹ ਟੀਮਾਂ ਜਿਹੜੀਆਂ ਉਹਨਾਂ ਨੇ ਭੇਜੀਆਂ ਇਹਦੀ ਇਨਵੈਸਟੀਗੇਸ਼ਨ ਵਾਸਤੇ ਵੀ, ਕਿਉਂ ਜਦੋਂ ਕਿ ਪਤਾ ਵੀ ਸਾਡੇ ਹਾਲਾਤ ਏਦਾਂ ਦੇ ਨੇ। ਕਿਉਂਕਿ ਦੂਜੇ ਪਾਸੇ ਜਿਹੜੀ ਜਿਮਣੀ ਚੋਣ ਦੀ ਜਿਹੜੀ ਆ ਉਹ ਲੜਾਈ ਜਿਹੜੀ ਉਹ ਸਿਖਰਾਂ ਤੇ ਅੱਜ ਪਹੁੰਚੀ ਹੈ। ਸੋ ਇਸ ਕਰਕੇ ਇਹ ਬੜੇ ਮਤਲਬ ਸੋਚਣ ਵਾਲੀ ਤੇ ਸਮਝਣ ਵਾਲੀ ਗੱਲ ਹੈ ਕਿ ਧਾਰਮਿਕ ਸਥਾਨਾਂ ਨੂੰ ਹੁਣ ਤੁਸੀਂ ਦੂਜੀ ਗੱਲ ਵੇਖੋ ਵੀ ਅੱਜ ਵੀ ਬਟਾਲੇ ਦੇ ਨੇੜੇ
ਜਿਹੜੇ ਉਹ ਬੇਅਦਬੀ ਦਾ ਜਿਹੜਾ ਦੁਬਾਰਾ ਫੇਰ ਇੱਕ ਜਿਹੜੀ ਖਬਰ ਜਿਹੜੀ ਨਸ਼ਰ ਜੀ ਸੋਸ਼ਲ ਮੀਡੀਆ ਤੇ ਹੋ ਰਹੀ ਆ ਕਿਤੇ ਕਈ ਮਤਲਬ ਥਾਵਾਂ ਦੇ ਉੱਤੇ 5-7 ਦਿਨ ਤੋਂ ਬਾਅਦ ਜਦੋਂ ਮਤਲਬ ਚੋਣਾਂ ਦੇ ਦੌਰਾਨ ਹੀ ਜਿਹੜੀ ਵੱਖ ਵੱਖ ਧਾਰਮਿਕ ਸਥਾਨਾਂ ਦੇ ਉੱਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੀੜਾਂ ਨੂੰ ਜਾਂ ਉਹ ਸੈਂਚਰੀਆਂ ਨੂੰ ਜਾਂ ਗੁਟਕਾ ਸਾਹਿਬ ਨੂੰ ਉੱਥੇ ਜਿਹੜਾ ਮਤਲਬ ਉਹ ਬੇਅਦਬੀ ਕੀਤੀ ਗਈ ਕਿਸੇ ਨਾ ਕਿਸੇ ਢੰਗ ਦੇ ਨਾਲ ਕੋਸ਼ਿਸ਼ ਇਹ ਕੀਤੀ ਜਾ ਰਹੀ ਆ ਵੀ ਸਾਡੇ ਦੋ ਜਿਹੜੇ ਫਿਰਕੇ ਨੇ ਜਾਂ ਪੰਜਾਬ ਦੇ ਅੰਦਰ ਜਿਹੜੀ ਸ਼ਾਂਤ ਮਾਹੌਲ ਹੈ ਇਹਨੂੰ ਖਰਾਬ ਕੀਤਾ ਜਾਏ ਤੇ ਸਭ ਤੋਂ ਵੱਡਾ ਰੋਲ ਜਿਹੜਾ ਸਾਡਾ ਸਾਡੇ ਸਿਆਸੀ ਧਿਰਾਂ ਦਾ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਲਾਉਣ ਦਾ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਆ ਕੁਛ ਦਿਨਾਂ ਚ ਜਿਹੜਾ ਉਹ ਡਰਾਮਾ ਵੇਖ ਹੀ ਲਿਆ ਪਰ ਨਾਲ ਨਾਲ ਜਿਹੜੀ ਸਾਡਾ ਸਿਸਟਮ ਹੈ ਪੰਜਾਬ ਦੀ ਜਿਹੜੀ ਪੁਲਿਸ ਹੈ ਜਿਹੜੀ ਇਹ ਦਾਅਵੇ ਕਰਦੀ ਰਹੀ ਹੁਣ ਤੱਕ ਪੰਜਾਬ ਦੇ ਲੈਂਡ ਆਰਡਰ ਦੀ ਸਥਿਤੀ ਬਹੁਤ ਵਧੀਆ ਔਰ ਇੱਥੋਂ ਤੱਕ ਜਿਹੜੇ ਸਾਡੇ ਡੀ ਜੀ ਪੀ ਯਾਦਵ ਸਾਹਿਬ ਨੇ ਉਹ ਇਹ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੈ ਜਦੋਂ ਕਿ ਸਾਰਾ ਕੁਛ ਸਪਸ਼ਟ ਨਜ਼ਰ ਆ ਰਿਹਾ ਅੰਮ੍ਰਿਤਸਰ ਚ ਇੱਕ ਨਵੀਂ ਖਬਰ ਵੀ ਆ ਰਹੀ ਉਹ ਪੈਟਰੋਲ ਪੰਪ ਲੁੱਟਿਆ ਗਿਆ ਕਈ ਕੁਛ ਦੁਰਦਾਂ ਦੇ ਇਲਜ਼ਾਮ ਲੱਗ ਰਹੇ ਨੇ ਔਰ ਪੁਲਿਸ ਦੇ ਨੱਕ ਦੇ ਥੱਲੇ ਸਾਰਾ ਕੁਛ ਹੋ ਰਿਹਾ ਸੋ ਚੰਗਾ ਹੋਵੇ ਜੇ ਇਹ ਪੁਲਿਸ ਜਿਹੜਾ ਤੰਤਰ ਹੈ ਇਸ ਗੱਲ ਨੂੰ ਸਮਝਣ ਦਾ ਯਤਨ ਕਰੇ ਸਰਕਾਰ ਹੈ ਯਤਨ ਕਰੇ ਤੇ ਦੂਜੇ ਪਾਸੇ ਸਰਕਾਰ ਜਿਹੜੀ ਆ ਉਹ ਏਦਾਂ ਦੇ ਦਾਅਵੇ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਅੰਦਰ ਮਤਲਬ ਇਹ ਕੁਛ ਕਰਤਾ ਜੇ ਕਰਤਾ ਤੇ ਅਸਲ ਚ ਜ਼ਮੀਨੀ ਪੱਧਰ ਦੇ ਉੱਤੇ ਅਜੇ ਵੀ ਹਾਲਾਤ ਜਿਹੜੇ ਨੇ ਉਹ ਨਿਸਾਰ ਨਹੀਂ ਨਜ਼ਰ ਆਉਂਦੇ ਸੋ ਇਸ ਕਰਕੇ ਅੰਮ੍ਰਿਤਸਰ ਚ ਜੋ ਘਟਨਾ ਘਟੀ ਹੈ ਕਿਉਂਕਿ ਬਾਹਰ ਪਤਾ ਵੀ ਇਹ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ ਇਹ ਜਿੱਥੇ ਆਪਣੇ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦਿਆਂ ਰਸਤੇ ਦੇ ਉੱਤੇ ਏਦਾਂ ਦੀਆਂ ਜਿੱਥੇ ਕਿ ਮਤਲਬ ਕੰਪਲੀਟਲੀ ਬਹੁਤ ਵੱਡਾ ਜਿਹੜਾ ਉੱਥੇ ਰਸ਼ ਰਹਿੰਦਾ ਉੱਥੇ ਪੁਲਿਸ ਦੇ ਨਾਕੇ ਵੀ ਨੇ ਸਾਰਾ ਕੁਛ ਹੈ ਜਿੱਥੇ ਸਾਰਾ ਗੜੀ ਦੇ ਲਾਗੇ ਜੇ ਅੱਜ ਗੱਲ ਕਰੀਏ ਤੇ ਸਾਰਾ ਗੜੀ ਨੂੰ ਪੁਲਿਸ ਨੇ ਘੇਰਿਆ ਹੋਇਆ ਉੱਥੇ ਜਿਹੜੇ ਟਿਕਟਾਂ ਬਣਾਈਆਂ ਹੋਈਆਂ ਇਹਦੇ ਟਿਕਟਾਂ ਪਹਿਲਾਂ ਵੀ ਚੱਲਦੀਆਂ ਸੀ ਪਹਿਲਾਂ ਵੀ ਉੱਥੇ ਜਿਹੜੀ ਪੁਲਿਸ ਤੰਤਰ ਜਿਹੜਾ ਪੁਲਿਸ ਦੇ ਜਿਹੜਾ ਪਹਿਰੇ ਰਹਿੰਦੇ ਨੇ ਥਾਣਾ ਉੱਥੇ ਨੇੜੇ ਆ ਫਿਰ ਦੂਜੀ ਪੁਲਿਸ ਦੇ ਘੇਰੇ ਚ ਹੈ ਤੇ ਫਿਰ ਵੀ ਇਹੋ ਜਿਹੇ ਥਾਵਾਂ ਦੇ ਉੱਤੇ ਏਦਾਂ ਦੇ ਧਮਾਕੇ ਹੋ ਜਾਣਾ ਉਹ ਬੜੀ ਮਤਲਬ ਸੋਚਣ ਤੇ ਸਮਝਣ ਵਾਲੀ ਜਿਹੜੀ ਗੱਲ ਹੈ ਸੋ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਤੁਸੀਂ ਚੋਣਾਂ ਦੇ ਦੌਰਾਨ ਜਾ ਕੇ ਉਹਨਾਂ ਥਾਵਾਂ ਦੇ ਉੱਤੇ ਬੜੇ ਬੜੇ ਉਹ ਨਾਰੇ ਤੇ ਲਾਰੇ ਲਾ ਰਹੀਆਂ ਜੇ ਚੰਗਾ ਹੋਵੇ ਤੇ ਪੰਜਾਬ ਨੂੰ ਸਭ ਤੋਂ ਪਹਿਲਾਂ ਜਿਹੜਾ ਨਾ ਇਸ ਸਿਚੁਏਸ਼ਨ ਚੋਂ ਬਾਹਰ ਕੱਢਣ ਵਾਸਤੇ ਇਸ ਸਿਸਟਮ ਨੂੰ ਮਜ਼ਬੂਤ ਕੀਤਾ ਜਾਵੇ ਜਿਹੜੀ ਡੂੰਘਾਈ ਤੱਕ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਘਟਨਾ ਘਟ ਕਿਉਂ ਰਹੀ ਹੈ ਇਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਪੰਜਾਬ ਦੇ ਅੰਦਰ ਦੁਬਾਰਾ ਜਿਹੜੀਆਂ ਉਹ ਏਦਾਂ ਦੀ ਪ੍ਰਘਾਤ ਪੈਦਾ ਕਰਨਾ ਚਾਹੁੰਦੀਆਂ ਨੇ ਜਿਹੜੀਆਂ ਸਾਡੇ ਭਾਈਚਾਰੇ ਦੇ ਵਿੱਚ ਜਿਹੜਾ ਉਹ ਮਤਲਬ ਵਖਰੇਵਾਂ ਪਾ ਕੇ ਜਾਂ ਸਾਨੂੰ ਇਸ ਪਾਸੇ ਕਨਵਰਟ ਕੀਤਾ ਜਾ ਰਿਹਾ ਲੜਾਈ ਝਗੜੇ ਜਾ ਰਿਹਾ ਇਹਨਾਂ ਨੂੰ ਜਾਂਚਣ ਦੀ ਬਹੁਤ ਵੱਡੀ ਜਿਹੜੀ ਆ ਜ਼ਰੂਰਤ ਹੈ ਸੋ ਇਹ ਇਸ ਗੱਲ ਵੱਲ ਧਿਆਨ ਨਹੀਂ ਹੈ ਇਹ ਗੱਲ ਕਹਿ ਦੇਣੀ ਬੜੀ ਸੌਖੀ ਆ ਵੀ ਇਹ ਜੀ ਸਰਹੱਦੀ ਸੂਬਾ ਤੇ ਹੈ ਪਰ ਸਰਹੱਦੀ ਸੂਬੇ ਦੀ ਸੁਰੱਖਿਆ ਵਾਸਤੇ ਸਾਡੇ ਕੋਲ ਯਤਨ ਕੀ ਨੇ ਸਾਡੇ ਅਸੀਂ ਕਰ ਕੀ ਰਹੇ ਹਾਂ ਇਸ ਗੱਲ ਵੱਲ ਧਿਆਨ ਤਾਂ ਹੈ ਨੀ ਬਸ ਇਸ ਧਿਆਨ ਹੈਗਾ ਵੀ ਸਾਨੂੰ ਵੋਟਾਂ ਪਾ ਦਿਓ ਸਾਨੂੰ 11 ਮਹੀਨੇ ਹੋਰ ਮੌਕਾ ਦੇ ਦਿਓ ਅਸੀਂ ਇਹ ਕਰ ਦਿਆਂਗੇ ਉਹ ਕਰ ਦਿਆਂਗੇ ਪਰ ਕਰਕੇ ਵਿਖਾਉਣ ਵਾਲੀ ਅਜੇ ਕੋਈ ਯਤਨ ਨਹੀਂ ਇਹਦੇ ਚ ਤੇ ਕੋਈ ਵੱਡੀ ਗੱਲ ਹੈ ਹੀ ਨੀ ਜੀ ਜੇ ਕੋਈ ਧਮਾਕੇ ਹੋ ਰਹੇ ਨੇ ਜੇ ਕੋਈ ਗੈਂਗਸਟਰ ਇੱਕ ਦੂਜੇ ਨੂੰ ਮਾਰ ਰਹੇ ਨੇ ਜਾਂ ਇੱਕ ਪੁਲਿਸ ਮੁਕਾਬਲੇ ਬਣ ਰਹੇ ਨੇ ਲੋਕੀ ਸ਼ਰੇਆਮ ਜਿਹੜਾ ਮਤਲਬ ਘਟਨਾ ਕਰਕੇ ਤੇ ਨਿਕਲ ਜਾਂਦੇ ਨੇ ਇਹਨੂੰ ਕੰਟਰੋਲ ਕਰਨ ਵਾਸਤੇ ਸਾਡੀ ਕਿਹੜੀ ਇੱਡੀ ਵੱਡੀ ਪੁਲਿਸ ਦਾ ਮਤਲਬ ਤੰਤਰ ਮੰਤਰ ਹੈ ਇਹ ਕਾਹਦੀ ਗਈ ਹੈ ਜੀ ਲਹਿਰ ਸਾਹਿਬ ਇੱਕ ਹੋਰ ਵੀ ਗੱਲ ਹੈਗੀ ਹੈ ਬੜਾ ਸੈਂਸਿਟਿਵ ਜਿਹਾ ਏਰੀਆ ਔਰ ਜਿੱਥੇ ਲੱਖਾਂ ਸ਼ਰਧਾਲੂ ਡੇਲੀ ਆਉਂਦੇ ਨੇ ਉੱਥੇ ਚੈਕਿੰਗ ਦਾ ਨਾ ਹੋਣਾ ਇਹ ਵੀ ਇੱਕ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ ਕਿ ਵੀ ਮੈਨੂੰ ਇਹ ਲੱਗਦਾ ਹੈ ਕਿ ਪੁਲਿਸ ਨਾਕੇ ਜਿਹੜੇ ਨਾਕਿਆਂ ਦਾ ਕੀ ਸੀਮਤ ਹੈ ਔਰ ਮੈਨੂੰ ਇਸ ਹਿਸਾਬ ਦੇ ਨਾਲ ਵੀ ਜਿਹੜੇ ਇੱਕ ਜਿਹਨੂੰ ਕਹਿ ਸਕਦੇ ਹਾਂ ਕਿ ਬੈਰੀਗੇਟ ਲਾਏ ਜਾ ਸਕਦੇ ਨੇ ਜਿੱਥੋਂ ਸ਼ਰਧਾਲੂ ਲੰਘਾਏ ਜਾਣ ਵੀ ਉੱਥੋਂ ਪਤਾ ਲੱਗ ਸਕੇ ਵੀ ਇਹ ਕੋਈ ਇਸ ਤਰ੍ਹਾਂ ਦਾ ਕੋਈ ਸਮੱਗਰੀ ਜਿਹੜਾ ਲੈ ਕੇ ਅੰਦਰ ਤਾਂ ਨਹੀਂ ਪ੍ਰਕਰਮਾਂ 'ਚ ਜਾ ਰਿਹਾ ਹੈ ਇਹਨਾਂ ਨੇ ਇਸ ਸਹਾਰੇ ਨਾ ਅਸਲ 'ਚ ਗੱਲ ਤਾਂ ਇਹ ਹੈ ਵੀ ਇਹ ਇਸ ਚੀਜ਼ ਨੂੰ ਚਾਹੁੰਦੇ ਤੇ ਇੱਦਾਂ ਹੀ ਆ ਇਹ ਕਹਿਣਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਲੋਕੀ ਜਿਹੜੇ ਧਾਰਮਿਕ ਸਥਾਨਾਂ ਕੇ ਜਾਣਾ ਛੱਡ ਦੇਣ ਸਾਡੀ ਧਾਰਮਿਕ ਆਸਥਾ ਇੱਕ ਹੈਗੀ ਆ ਗੁਰੂ ਘਰ ਹੈ ਉੱਥੇ ਹੈਗਾ ਗੁਰੂ ਘਰ ਦੇ ਦੀ ਸੁਰੱਖਿਆ ਕਰਨਾ ਇਹਨਾਂ ਦਾ ਫਰਜ਼ ਹੈ ਪਰ ਉਸ ਫਰਜ਼ ਨੂੰ ਨਿਭਾਵੇ ਕਿਹੜਾ ਨਿਭਾਉਣਾ ਨਹੀਂ ਇਹਨਾਂ ਨੇ ਉਹਨੂੰ ਉਲਟ ਢੰਗ ਦੇ ਨਾਲ ਲੋਕਾਂ ਨੂੰ ਹਰਾਸ ਕਰਨਾ ਹੈ
ਜਿਵੇਂ ਕਿ ਪਹਿਲਾਂ ਜਦੋਂ ਆਪਣੀ ਹੁਣ ਵਿਸਾਖੀ ਦਾ ਤਿਉਹਾਰ ਲੰਘ ਕੇ ਗਿਆ ਔਰ ਸਾਰਾ ਦਮਦਮਾ ਸਾਹਿਬ ਜਿਹੜਾ ਪੁਲਿਸ ਨੇ ਮਸਲ ਇਹ ਅਹਿਸਾਸ ਨਾ ਵੀ ਉੱਥੇ ਅੰਮ੍ਰਿਤਪਾਲ ਨੇ ਪਤਾ ਨੀ ਕੀ ਕਰ ਦੇਣਾ, ਅੰਮ੍ਰਿਤਪਾਲ ਵੱਲੋਂ ਆ ਜਾਣਾ, ਉਹਦੇ ਕਰਕੇ ਲੱਖਾਂ ਸ਼ਰਧਾਲੂ ਜਿਹੜੇ ਸੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸ਼ਰਧਾਲੂ ਜਿੰਨੀ ਗਿਣਤੀ ਚ ਆਉਂਦੇ ਸੀ ਉਹ ਡਰ ਕਰਕੇ ਨਹੀਂ ਆਏ। ਸੋ ਇਸ ਕਰਕੇ ਸਿਸਟਮ ਨੂੰ ਸੁਧਾਰਨ ਦੀ ਗੱਲ ਹੈ। ਜਿਹੜੇ ਏਡਾ ਵੱਡਾ ਸਾਡੇ ਕੋਲ ਤੰਤਰ ਹੈ ਜਿਹੜਾ ਕਹਿੰਦੇ ਅਸੀਂ ਮਤਲਬ ਉਹ ਬਾਹਰ ਦੀਆਂ ਤਾਕਤਾਂ ਨੂੰ ਰੋਕਣ ਦਾ ਯਤਨ ਕਰਦੇ ਆ, ਸਾਡੇ ਕੋਲ ਜੈਮਰਸ ਨੇ, ਸਾਡੇ ਕੋਲ ਜਿਹੜੇ ਹੋਰ ਕਈ ਮਤਲਬ ਜਿਹੜੇ ਸਾਡੇ ਜਿਹਨੂੰ ਰੋਕਦੇ ਹਾਂ ਅਸੀਂ ਸਾਈਬਰ ਸੈੱਲ ਨੇ ਜਾਂ ਸਾਡੇ ਕੋਲ ਇੰਟੈਲੀਜੈਂਸੀ ਹੈ, ਇੰਨੀ ਤਗੜੀ ਮਜ਼ਬੂਤ ਇੰਟੈਲੀਜੈਂਸੀ ਦੀ ਗੱਲ ਕਰਦੇ ਹਾਂ ਵੀ ਸਾਰਾ ਕੁਛ ਜਿਹੜਾ ਉਹ ਪਹਿਲਾਂ ਹੀ ਵਾਚ ਕੇ ਰਿਪੋਰਟਾਂ ਕਰਦੇ ਨੇ, ਤੇ ਕੀ ਉਹ ਏਜੰਸੀਆਂ ਸੁੱਤੀਆਂ ਕਿੱਥੇ ਪਈਆਂ ਨੇ ਜੀ? ਉਹਨਾਂ ਏਜੰਸੀਆਂ ਨੂੰ ਜਿਹੜੇ ਮਤਲਬ ਸਾਡੇ ਅਥਾਰਟੀਜ਼ ਹੈ ਉਹ ਆਰਡਰ ਕਿਉਂ ਨਹੀਂ ਕਰਦੀ? ਬਿਲਕੁਲ। ਸੋ ਸਵਾਲ ਤੇ ਇਹ ਹੈ ਵੀ ਸਾਡਾ ਜਿਹੜਾ ਰਾਜਨੀਤਿਕ ਢਾਂਚਾ ਹੈ ਉਹ ਰਾਜਨੀਤਿਕ ਢਾਂਚਾ ਨਹੀਂ ਚਾਹੁੰਦਾ ਉਹਨਾਂ ਨੂੰ ਐਕਟਿਵ ਕਰਨਾ। ਉਹ ਜਵਾਬ ਦੇ ਕਿਹਨੂੰ ਦੇਣਾ? ਉਹ ਤੇ ਕਈ ਥਾਵਾਂ ਦੇ ਉੱਤੇ ਆ, ਅੱਜ ਵੀ ਇੱਕ ਨਿਊਜ਼ ਆ ਰਹੀ ਸੀ ਬਟਾਲੇ ਦੇ ਪਿੰਡ ਵਡਾਲਾ ਗ੍ਰੰਥੀਆਂ ਚ ਫਿਰ ਬੇਅਦਬੀ ਹੋਈ ਹੈ ਜੀ ਜੀ, ਔਰ ਤਿੰਨ ਪੁੱਤ ਭੇਟ ਜਿਹੜਾ ਉਹ ਕਰਕੇ ਮੁਲਾਜ਼ਮ ਜਿਹੜੇ ਫਰਾਰ ਹੋ ਗਏ। ਯਾਰ ਸਵਾਲ ਤੇ ਇਹ ਆ ਵੀ ਇਹ ਗੁਰੂ ਘਰਾਂ ਨੂੰ ਹੀ ਕਿਉਂ ਟਾਰਗੇਟ ਕਰ ਰਹੇ ਨੇ ਖਾਸ ਕਰਕੇ? ਗੁਰੂ ਘਰਾਂ ਨੂੰ ਟਾਰਗੇਟ ਕਰਨ ਦਾ ਜਿਹੜਾ ਸਵਾਲ ਇਹ ਆ ਵੀ ਉਹ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਦੀ ਇੱਕ ਪਲੈਨਿੰਗ ਹੈ ਕਿ ਕਿਤੇ ਨਾ ਕਿਤੇ ਪ੍ਰਕਾਟ ਪੈਦਾ ਕੀਤਾ ਜਾਵੇ, ਲੋਕਾਂ ਦੇ ਜਿਹੜੀਆਂ ਭਾਵਨਾਵਾਂ ਨੂੰ ਭੜਕਾਇਆ ਜਾਵੇ ਤਾਂ ਫਿਰ ਜਿਹੜੇ ਉਸੇ ਪਾਸੇ ਨੂੰ ਕਨਵਰਟ ਕੀਤਾ ਜਾਂਦਾ। ਸੋ ਇਹ ਜਿਹੜੀਆਂ ਗੱਲਾਂ ਨੇ ਬਹੁਤ ਸੋਚਣ ਤੇ ਸਮਝਣ ਵਾਲੀਆਂ ਨੇ। ਸੋ ਇਸ ਕਰਕੇ ਸਾਡੇ ਜਦੋਂ ਤੱਕ ਅਸੀਂ ਆਪਣੇ ਆਪ ਲੋਕ ਇਸ ਗੱਲ ਦੀ ਜਾਂ ਆਪਣੇ ਗੁਰੂ ਘਰਾਂ ਦੀ ਜਾਂ ਆਪਣਿਆਂ ਦੀ ਸੁਰੱਖਿਆ ਆਪ ਨਹੀਂ ਕਰ ਜਾਂਦੇ ਉਦੋਂ ਤੱਕ ਇਹ ਘਟਨਾਵਾਂ ਜਿਹੜੀਆਂ ਜੇ ਪੁਲਿਸ ਤੇ ਜਾਂ ਸਰਕਾਰ ਤੇ ਤੁਸੀਂ ਰੱਖੋਗੇ ਤਾਂ ਇਹ ਨਹੀਂ ਸਮਝ ਸਕਦੇ। ਇਹਨਾਂ ਨੂੰ ਤੇ ਮੌਕਾ ਚਾਹੀਦਾ ਕਿਸੇ ਨਾ ਕਿਸੇ ਤਾਂ ਉਲਝਾ ਕੇ ਲੋਕਾਂ ਨੂੰ ਉਹ ਲੋਕਾਂ ਦੀਆਂ ਵੋਟਾਂ ਵਟੋ, ਲੋਕਾਂ ਦੇ ਵਿਸ਼ਵਾਸ ਨੂੰ ਜਿੱਤਣਾ। ਜੀ ਜੀ, ਪਹਿਲਾਂ ਆਪ ਹੀ ਪੜਕਾਟ ਪੈਦਾ ਕਰ ਲਈ, ਆਪ ਹੀ ਸਭ ਕੁਝ ਕਰਾ ਲਿਆ ਤੇ ਮੁੜ ਕੇ ਉਹਦੇ ਤੇ ਜਿਹੜਾ ਉਹ ਪਾਉਂਦੇ ਹੁੰਦੇ ਵੀ ਉਹਨੂੰ ਹੌਸਲਾ ਦੇਣ ਲਈ ਅਸੀਂ ਆਹ ਕਰਤਾ ਜੀ, ਅਸੀਂ ਤੇ ਕਾਤਲ ਫੜ ਲਏ। ਸੋ ਸਵਾਲ ਤੇ ਕਾਤਲ ਫੜਨ ਦਾ ਨਹੀਂ, ਸਵਾਲ ਤੇ ਸਿਸਟਮ ਨੂੰ ਸੁਧਾਰ ਕੇ ਰੱਖਿਆ ਕਰਨ ਦਾ, ਸ਼ਰਧਾਲੂਆਂ ਨੂੰ ਸੁਰੱਖਿਆ ਦੇਣ ਦਾ, ਕਿਉਂਕਿ ਇੱਕ ਧਾਰਮਿਕ ਸਥਾਨ ਹੈ। ਬਾਕੀ ਥਾਵਾਂ ਦੇ ਉੱਤੇ ਵੀ ਇਹ ਨਹੀਂ ਵੀ ਇਕੱਲਾ ਇਸੇ ਸ਼ਹਿਰ ਚ, ਬਾਕੀ ਥਾਵਾਂ ਦੇ ਉੱਤੇ ਵੀ ਇੱਦਾਂ ਹੀ ਬਹੁਤ ਕੁਛ ਹੋ ਰਿਹਾ ਜੀ ਜੀ, ਬਹੁਤ ਕੁਝ ਵਾਪਰ ਰਿਹਾ। ਹੁਣ ਜਲੰਧਰ ਦੀ ਜੇ ਗੱਲ ਕਰਦੇ ਹਾਂ ਤਾਂ ਜਲੰਧਰ ਚੋਣ ਦੇ ਵਿੱਚ ਸਾਰੀਆਂ ਰਾਜਸੀ ਪਾਰਟੀਆਂ ਨੇ ਕਿਸੇ ਵੀ ਮੁੱਦੇ ਨੂੰ ਮਤਲਬ, ਕੱਲ ਇੱਕ ਬਹੁਤ ਵਧੀਆ ਉੱਥੋਂ ਦਾ ਇੱਕ ਪੱਤਰਕਾਰ ਹੈ, ਉਹ ਇੱਕ ਪੱਤਰਕਾਰ ਨੂੰ ਆਪਣੀ ਇੰਟਰਵਿਊ ਦਿੰਦਾ, ਉਹਦੇ ਚ ਗੱਲ ਕਰਦਾ ਵੀ ਜਿੰਨੀਆਂ ਵੀ ਸਾਡੀਆਂ ਰਾਜਸੀ ਪਾਰਟੀਆਂ ਨੇ, ਅਸੀਂ ਕਹਿੰਦਾ ਵੀ ਉਹ ਗੱਲ ਉਹਦੀ ਬਿਲਕੁਲ ਜਾਇਜ਼ ਆ ਵੀ ਅਸੀਂ ਗੋਲਡੀ ਬਰਾੜ ਫੜਿਆ ਗਿਆ ਜਾਂ ਨਹੀਂ ਫੜਿਆ ਗਿਆ, ਅਸੀਂ ਕੀ ਲੈਣਾ ਕਿਸੇ ਹੋਰ ਦਾ ਜੋ ਗੱਲਾਂ ਕਰਦੇ ਆ, ਅਸੀਂ ਤੇ ਲੈਣਾ ਵੀ ਜਲੰਧਰ ਦੀ ਜਿਹੜੀ ਜਿਮਨੀ ਚੋਣ ਚ ਜਿਸ ਪਾਰਟੀ ਨੇ ਜਲੰਧਰ ਦੇ ਲੋਕਾਂ ਲਈ ਉਹਨਾਂ ਦੇ ਕਾਰੋਬਾਰ ਦੀ ਗੱਲ ਕਰਨੀ ਆ, ਕਿ ਉਹ ਕਹਿੰਦਾ ਇੰਡਸਟਰੀ ਬਰਬਾਦ ਹੋ ਰਹੀ ਆ, ਲੈਦਰ ਦੇ ਕਰਕੇ ਮਸ਼ਹੂਰ ਸੀ, ਸਪੋਰਟਸ ਦੇ ਕਾਰੋਬਾਰ ਕਰਕੇ ਮਸ਼ਹੂਰ ਸੀ, ਉਹ ਬਰਬਾਦ ਹੋ ਚੁੱਕਿਆ ਲਹਿਲ ਸਾਹਿਬ, ਉਹ ਬਰਬਾਦ ਹੋ ਚੁੱਕਾ, ਉਹ ਪਲਾਨ ਕਰਕੇ ਜਾ ਚੁੱਕਾ। ਤੇ ਇੱਥੇ ਲੜਾਈ ਜਿਹੜੀ ਆ, ਜਿਹੜੀਆਂ ਵੀ ਰਾਜਸੀ ਤਿੰਨੇ ਚਾਰੇ ਪਾਰਟੀਆਂ ਨੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾ ਰਹੀਆਂ ਨੇ, ਦੂਸ਼ਣਬਾਜ਼ੀ ਲਾ ਕੇ ਡਾਊਨ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਇੱਕ ਬੰਦਾ ਜਿਹਦੇ ਪੁੱਤ ਮਰ ਜਾਂਦਾ ਉਹ ਉਹਦੇ ਪ੍ਰੋਟੈਕਸ਼ਨ ਵਾਸਤੇ ਪ੍ਰੋਟੈਸਟ ਵਾਸਤੇ ਉਹ ਆਪਣੇ ਜਲੰਧਰ ਚ ਗੱਲ ਕਰਨ ਆਉਂਦਾ, ਤੇ ਜਿਹੜੀ ਸਾਡੀ ਸਿਸਟਮ ਦੀ ਪੁਲਿਸ ਹੈ ਉਹਨੂੰ ਗੱਲ ਕਰਨ ਵੀ ਨਹੀਂ ਦਿੰਦੀ, ਬਿਲਕੁਲ ਉਹਨੂੰ ਸੜਕ ਤੇ ਰੋਲ ਦਿੰਦੀ ਆ, ਰੋਕਦੀ ਆ, ਤੇ ਜਦੋਂ ਆਪਣੇ ਡਾਕੂਮੈਂਟ ਵਿਖਾਉਂਦਾ ਫਿਰ ਉਹ ਤੋੜਦੀ ਆ। ਸੋ ਤੁਸੀਂ ਇਹ ਦੇਖੋ ਵੀ ਜਿਹੜੀ ਗੱਲ ਮਤਲਬ ਤੁਸੀਂ ਬੰਦੇ ਨੇ ਕਰਨ ਆਉਣੀ ਉਹਨੂੰ ਉਹ ਤੇ ਕਰੇਗਾ ਉਹਦੇ ਤੇ ਰੋਸ ਪ੍ਰਗਟ ਕਰੇਗਾ। ਜੀ, ਸੋ ਇੱਥੇ ਮਸਲੇ ਇਹ ਨਹੀਂ, ਮਸਲੇ ਤਾਂ ਗੰਭੀਰ ਨੇ, ਇਹੋ ਜਿਹੇ ਮੁੱਦੇ ਨੇ ਜਿਹਨਾਂ ਮੁੱਦਿਆਂ ਨੂੰ ਕੱਲ ਵੀ ਅਜੇ ਗੱਲ ਹੋਈ, ਅੱਜ ਭਗਵੰਤ ਮਾਨ ਹੋਣਾ ਉਹ ਐਸ ਵਾਈ ਐਲ ਦਾ ਮੁੱਦਾ ਫਿਰ ਚੁੱਕ ਲਿਆ, ਐਸ ਵਾਈ ਐਲ ਦਾ ਪਾਣੀ ਜਿਹੜਾ ਪੰਜਾਬ ਨੂੰ ਜਿਹੜਾ ਮਤਲਬ ਹੈਗਾ ਜਮੁਨਾ ਦਾ, ਗੁਜਰਾਤ ਨੂੰ ਜੇ ਜਮੁਨਾ ਦਾ ਜਿਹੜਾ ਪਾਣੀ ਦਿੱਤਾ ਜਾ ਸਕਦਾ ਤੇ ਉਹ ਪੰਜਾਬ ਨੂੰ ਕਿਉਂ ਦਿੱਤਾ ਜਾ ਸਕਦਾ? ਕਿੱਥੇ ਤੀਰ ਕਿੱਥੇ ਮਾਰਦੇ ਨੇ, ਜਿਹੜਾ ਕੁਛ ਵਾਪਰ ਨਹੀਂ ਹੋ ਨਹੀਂ ਰਿਹਾ ਹੋ ਸਕਦਾ ਨੀ, ਉਹਦੇ ਤੇ ਜਿਹੜੀ ਆ ਉਹ ਗੱਲ ਕਰਨੀ ਆ। ਜਦੋਂ ਕਿ ਬਾਕੀ ਪੰਜਾਬ ਦੇ ਅੰਦਰ 11 ਮਹੀਨੇ 14 ਮਹੀਨੇ ਰਾਜ ਕੀਤਾ, 14 ਮਹੀਨਿਆਂ ਦੇ ਅੰਦਰ ਜੇ ਆਪਾਂ ਉਹਦੀ ਰਿਪੋਰਟ ਲੈਂਦੇ ਹਾਂ ਤਾਂ ਨੈਗੇਟਿਵ ਹੈ। ਜੀ ਜੀ ਜੀ। ਔਰ ਦੂਜੇ ਪਾਸੇ ਇੱਕ ਬੜੇ ਵੱਡੇ ਪੱਧਰ ਦੇ ਉੱਤੇ ਜੇ ਗੱਲ ਵੀ ਚਲੋ, ਬਾਕੀ ਮੁੱਦੇ ਸਾਰੇ ਖਤਮ ਹੋ ਗਏ, ਜਲੰਧਰ ਦੀ ਮੈਂ ਕਹਿੰਦਾ ਵੀ ਜਿਹੜੀ ਇੰਡਸਟਰੀ ਹੈ, ਸਪੋਰਟਸ ਇੰਡਸਟਰੀ ਸੀ, ਲੈਦਰ ਇੰਡਸਟਰੀ ਸੀ, ਹੋਰ ਦੂਜੀਆਂ ਸਾਡੇ ਹੈਗੀਆਂ ਸੀ, ਆਪਣਾ ਕੀ ਕਹਿੰਦਾ
ਜਲੰਧਰ ਜਲੰਧਰ ਵਿੱਚ ਬੈਟ ਬਣਦੇ ਨੇ ਲਹਿਲ ਸਾਹਿਬ, ਜਲੰਧਰ ਦੇ ਵਿੱਚ ਬੋਲਾਂ ਬਣਦੀਆਂ ਨੇ, ਨੈੱਟ ਬਣਦੇ ਨੇ, ਚਿੜੀਆਂ ਬਣਦੀਆਂ ਨੇ, ਛਿੱਕੇ ਬਣਦੇ ਨੇ, ਹਾਕੀਆਂ ਬਣਦੀਆਂ ਨੇ, ਫੁੱਟਬਾਲ ਬਣਦੀਆਂ ਨੇ, ਬਾਸਕਟਬਾਲ ਬਣਦਾ, ਐਸਾ ਕੋਈ ਸਮਾਨ ਨਹੀਂ ਸਪੋਰਟਸ ਆ ਜਿਹੜਾ ਜਲੰਧਰ ਵਿੱਚ ਨਹੀਂ ਬਣਦਾ। ਔਰ ਹੁਣ ਤੱਕ ਲਹਿਲ ਸਾਹਿਬ ਇਹ ਸਰਕਾਰਾਂ ਚਾਹੇ ਅਕਾਲੀ ਚਾਹੇ ਕਾਂਗਰਸ ਦੇ ਲਾਰੇ ਲਾਉਂਦੀਆਂ ਆਈਆਂ ਨੇ, ਕਿਸੇ ਨੇ ਕੋਈ ਸਹੂਲਤ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੂੰ। ਮੈਂ ਇਹੀ ਤਾਂ ਅੱਜ ਭਜਨ ਸਿੰਘ ਦਾ ਮੈਂ ਪੜ੍ਹ ਰਿਹਾ ਸੀ, ਭਜਨ ਸਿੰਘ ਲੋਕਾਂ ਨੂੰ ਕਹਿ ਰਿਹਾ ਜੀ ਇਹ ਇਸ ਬੰਦੇ ਨੂੰ ਜਿਤਾ ਕੇ ਉਹ ਪਾਰਲੀਮੈਂਟ 'ਚ ਭੇਜੋ। ਉਹ ਬੰਦਾ ਇੱਕ ਦਿਨ ਅੱਜ ਆਉਂਦਾ, ਇੱਕ ਦਿਨ ਜਾਣ ਕੇ ਉਹ ਲੋਕਾਂ ਨੂੰ ਇਹ ਗੱਲ ਕਹਿ ਰਿਹਾ, ਜਦੋਂ ਕਿ ਉਹਦੀ ਜਲੰਧਰ ਨੂੰ 1% ਵੀ ਦੇਣੀ ਹੈ, ਜਾਂ ਜਿਹੜੇ ਬਾਕੀ ਜਿਹੜੇ ਚੁਣੇ ਗਏ ਇੱਥੋਂ ਰਾਜ ਸਭਾ ਮੈਂਬਰ ਸੀ ਉਹਨਾਂ ਦਾ 1% ਵੀ ਜਿਹੜਾ ਹੈਗਾ ਉਹ ਕਿਤੇ ਦੇਣ ਨਹੀਂ, ਇਸ ਗੱਲ ਦੀ ਦੇਣ ਨਹੀਂ ਹੈ। ਤੇ ਜਿਹੜੇ ਅਸੀਂ ਚੋਣਾਂ ਦੇ ਦੌਰਾਨ ਜਿਹੜੇ ਲਾਰੇ ਲਾ ਰਹੇ ਹਾਂ ਉਹ ਲਾਰੇ ਏਦਾਂ ਦੇ ਨੇ ਵੀ ਜਿਹੜੇ ਮਤਲਬ ਉਹ ਲੋਕੀ ਜਦੋਂ ਸਵਾਲ ਪੁੱਛਦੇ ਨੇ ਵੀ ਦੱਸੋ ਸਹੀ ਸਾਨੂੰ, ਸਾਨੂੰ ਗੱਲ ਤਾਂ ਕਰੋ ਵੀ ਕਿ ਇਹ ਤੁਸੀਂ ਕਰਕੇ ਕੀ ਵਿਖਾਇਆ, ਹੁਣ ਤੱਕ ਕੀ ਕੀਤਾ। ਸੋ ਇਸੇ ਤਰ੍ਹਾਂ ਹੀ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਅਕਾਲੀ ਦਲ ਦੀ ਹੈ ਜਾਂ ਕੁਛ ਵੀ ਹੈ, ਅਸਲ ਚ ਧਿਰਾਂ ਜਿਹੜੀਆਂ ਨੇ ਉਹਨਾਂ ਮੁੱਦਿਆਂ ਨੂੰ ਤਾਂ ਲੈ ਕੇ ਆ ਹੀ ਨੀ ਰਹੀਆਂ ਵੀ ਜਲੰਧਰ ਦੇ ਮੁੱਦੇ ਕੀ ਨੇ। ਦੂਸਰੀ ਗੱਲ ਵੀ 6 ਮਹੀਨੇ ਦੇ ਵਿੱਚ ਜਾਂ ਸਾਲ ਦੇ ਵਿੱਚ ਇੱਕ ਜਿਹੜਾ ਹੈਗਾ ਉਹ ਐਮ ਪੀ ਹੈ, ਇਹ ਤੇ ਚੋਣ ਮੈਂ ਕਹਿੰਦਾ ਹੈਰਾਨੀ ਵਾਲੀ ਗੱਲ ਹੈ। ਇਹਦੇ ਲਈ ਜਿਹੜਾ ਧਿਆਨ ਦਿੰਦਾ ਜਦੋਂ ਕਿ ਹੈ 9 ਮਹੀਨੇ, 9 ਮਹੀਨਿਆਂ ਚ ਕਿਹੜਾ ਬੰਦਾ ਜਾ ਕੇ ਉੱਥੇ ਕੀ ਕਰ ਲੂਗਾ। ਜਿੱਦਾਂ ਉਹ ਕੇਜਰੀਵਾਲ ਸਾਹਿਬ ਕਹਿੰਦੇ ਵੀ ਇਸ ਬੰਦੇ ਨੂੰ ਜਿਤਾ ਦਿਓ ਤਾਂ ਕਿ ਪਾਰਲੀਮੈਂਟ ਚ ਸਾਡਾ 1 ਬੰਦਾ ਤੇ ਉੱਥੇ ਬੁੱਲ ਕਰੇਗਾ। ਹੁਣ 1 ਬੰਦਾ ਬਾਕੀ ਬੰਦੇ ਨੇ ਜਦੋਂ ਕਿ ਬਹੁਤ ਗਿਣਤੀ ਉਹਨਾਂ ਦੀ ਹੈ ਤੇ 1 ਬੰਦਾ ਕੀ ਕਰਕੇ ਵਿਖਾਊਗਾ। ਬਿਲਕੁਲ, ਬਾਕੀ 7 ਬੰਦੇ ਰਾਜ ਸਭਾ ਚ ਲੱਗੇ ਜੇ ਉਹਨਾਂ ਨੇ ਅਜੇ ਤੱਕ ਆਪਣੀਆਂ ਕੁਛ ਨਹੀਂ ਕੀਤਾ ਕਿ ਨਹੀਂ ਵਿਖਾਈ ਤਾਂ ਫਿਰ ਇਹ ਕੀ ਕਰਕੇ ਵਿਖਾਉਣਗੇ। ਬਿਲਕੁਲ ਬਿਲਕੁਲ, ਸਵਾਲ ਤਾਂ ਇਸ ਗੱਲ ਦਾ ਵੀ ਅੱਜ ਲੋਕਾਂ ਨੂੰ ਲੋੜ ਹੈਗੀ ਹੈ ਕਾਰੋਬਾਰ ਦੀ, ਲੋਕਾਂ ਨੂੰ ਹੈਗੀ ਹੈ ਇੰਡਸਟਰੀ ਦੀ ਜ਼ਰੂਰਤ ਹੈ, ਲੋਕਾਂ ਨੂੰ ਹੈਗੀ ਹੈ ਮਤਲਬ ਸਿਸਟਮ ਨੂੰ ਸੁਧਾਰ ਕੇ ਚੱਲਣ ਦੀ, ਪਰ ਉਹਨਾਂ ਮੁੱਦਿਆਂ ਤੇ ਨਹੀਂ, ਮੁੱਦੇ ਦੂਜੇ ਹੋਰ ਖੇੜੇ ਜਾ ਰਹੇ ਨੇ। ਜਦੋਂ ਕਿ ਮਤਲਬ ਆਪਣੇ ਆਪ ਦੇ ਅੰਦਰ ਵੀ ਤੁਸੀਂ ਦੇਖੋ ਨਾ ਜਿਹੜੀਆਂ ਸਾਡੀਆਂ ਰਾਜਸੀ ਧਿਰਾਂ ਨੇ, ਅੱਜ ਵੀ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਮਜੀਠੀਆ ਆਪਣੇ ਜਿਹੜੇ ਹੈਗੇ ਆ ਵਿਕਰਮਜੀਤ ਮਜੀਠੀਆ, ਉਹ ਇੱਕ ਇੰਟਰਵਿਊ ਕਰਦਾ, ਉਹ ਇੰਟਰਵਿਊ ਕਰਨ ਦੇ ਵਿੱਚ ਜਿਹੜੇ ਉਹ ਮਤਲਬ ਇਹਨਾਂ ਦੇ ਬਲਕਾਰ ਸਿੰਘ ਨੇ, ਜਿੱਡੀ ਹੈਰਾਨਗੀ ਵਾਲੀ ਗੱਲ ਆ ਯਾਰ, ਸੋਚਣ ਵਾਲੀ ਗੱਲ ਆ। ਬਲਕਾਰ ਸਿੰਘ MLA ਆ ਜਿਹੜਾ ਫਲੋ ਤੋਂ ਮਤਲਬ ਕਰਤਾਰਪੁਰ ਤੋਂ ਜਾਂ ਕਿੱਥੋਂ ਹੈਗਾ ਜੀ ਜੀ, ਔਰ ਉਹ ਬੰਦਾ ਜਦੋਂ ਤੱਕ ਤੇ ਨੌਕਰੀ ਕਰਿਆ ਉਸ ਵੇਲੇ ਤੇ ਆਪਣੀ ਫਿਟਨੈਸ ਦਾ ਸਰਟੀਫਿਕੇਟ ਦੇ ਕੇ ਤਾਂ ਉਹ ਐਕਸਟੈਂਸ਼ਨ ਵੀ ਲੈਂਦਾ ਰਿਹਾ, ਸਭ ਕੁਝ ਕਰਦਾ ਰਿਹਾ, ਉਦੋਂ ਤੱਕ ਤੇ ਉਹ ਫਿੱਟ ਸੀ। ਤੇ ਜਦੋਂ ਉਹ MLA ਬਣ ਗਿਆ, MLA ਬਣ ਤੋਂ ਬਾਅਦ ਉਹ ਅਨਫਿਟ ਦਾ 50% ਡਿਸੇਬਲ ਦਾ ਸਰਟੀਫਿਕੇਟ ਬਣਾਉਂਦਾ, ਇਸ ਕਰਕੇ ਬਣਾਉਂਦਾ ਵੀ ਜਿਹੜੇ ਦਲਿਤ ਜਿਹੜੀਆਂ ਇੰਸਪੈਕਟਰ ਦੀਆਂ ਜੋਬ ਸੀਗੀਆਂ ਉਹ ਦਲਿਤ ਦੇ ਕੋਟੇ ਦੇ ਵਿੱਚੋਂ 50% ਡਿਸੇਬਲ ਦਾ ਉਹ ਬੈਨੀਫਿਟ ਦਵਾ ਕੇ ਆਪਣੇ ਮੁੰਡੇ ਨੂੰ ਇੰਸਪੈਕਟਰ ਭਰਤੀ ਕਰਾਉਣਾ ਚਾਹੁੰਦਾ। ਇੱਕ ਮਤਲਬ ਤੁਸੀਂ ਇਹ ਸੋਚੋ ਵੀ ਜਿਹੜੇ ਬੰਦੇ ਸਾਡੇ ਜਿਨ੍ਹਾਂ ਨੇ ਸਾਨੂੰ ਮਾਰਗ ਦਰਸ਼ਨ ਬਣਨਾ ਸੀ, ਜਿਨ੍ਹਾਂ ਦੇ ਹੱਥਾਂ ਚ ਅਸੀਂ ਵਾਗਡੋਰ ਦਿੱਤੀ ਹੈ ਕਿ ਇਹ ਸਾਡੇ ਭਵਿੱਖ ਦਾ ਫੈਸਲਾ ਕਰਨਗੇ, ਸਾਨੂੰ ਚੰਗੇ ਰਾਹ ਤੇ ਲੈ ਕੇ ਜਾਣਗੇ, ਉਹ ਆਪ ਹੀ ਬੇਈਮਾਨੀ ਕਰ ਰਹੇ ਨੇ। ਬਿਲਕੁਲ ਬਿਲਕੁਲ, ਉਹ ਆਪ ਹੀ ਏਦਾਂ ਦੇ ਜਾਲੀ ਸਰਟੀਫਿਕੇਟ ਬਣਾ ਬਣਾ ਕੇ ਤੇ ਏਦਾਂ ਦੀ ਗੱਲ ਕਰ ਰਹੇ ਤੇ ਸਾਡੇ ਭਗਵੰਤ ਮਾਨ ਹੋਣੀ। ਇਹ ਸਾਰਾ ਕੁਛ ਫਾਈਨਲ ਹੋਣ ਦੇ ਬਾਅਦ ਚੰਡੀਗੜ੍ਹ ਦੇ DGP ਨੇ ਫਾਰੈਂਸ ਰਿਪੋਰਟ ਆਉਣ ਤੋਂ ਬਾਅਦ ਇਹ ਸਾਫ ਕਰ ਦਿੱਤਾ ਤੇ ਜਿਹੜੀ ਆਪਣੀ ਹੈਗੀ ਆ ਉਹ ਆਪਣਾ ਕਟਾਰੂ ਚੱਕ ਦੀ ਜਿਹੜੀ ਵੀਡੀਓ ਹੈ, ਸ਼ਲੀਲ ਵੀਡੀਓ, ਉਹ ਬਿਲਕੁਲ ਸਹੀ ਹੈ, ਉਹ ਓਰਿਜਨਲ ਹੈ, ਉਹਦੇ ਵਿੱਚ ਮੰਤਰੀ ਓਰੀਜਨਲ ਹੈ, ਉਹਦੇ ਵਿੱਚ ਉਹ ਲੜਕਾ ਓਰੀਜਨਲ ਹੈ ਜਿਸ ਬੰਦੇ ਨਾਲ ਇਹ ਕੁਝ ਵਾਪਰਿਆ। ਤੇ ਸਾਡੇ ਭਗਵੰਤ ਮਾਨ ਸਾਹਿਬ ਕਹਿੰਦੇ ਸਾਡੇ ਕੋਲ ਰਿਪੋਰਟ ਨਹੀਂ ਆਈ, ਜਦੋਂ ਕਿ ਗਵਰਨਰ ਨੇ ਜਿਹੜੀ ਆ ਰਿਪੋਰਟ ਹੈ ਨਿੱਜੀ ਤੌਰ ਤੇ ਆਪਣੇ ਜਿਹੜੀ ਆ ਭਗਵੰਤ ਮਾਨ ਨੂੰ ਭੇਜੀ। ਸੋ ਉਹ ਇਸ ਗੱਲ ਦੀ ਮੰਨਣ ਨੂੰ ਤਿਆਰ ਹੀ ਨਹੀਂ, ਉੱਥੇ ਫੇਰ ਕੀ ਕੀਤਾ, ਫਿਰ ਇੱਕ ਨਵਾਂ ਹੋਰ ਇਹਨੂੰ ਛਪਾਉਣ ਵਾਸਤੇ ਤੋਰਨ ਵਾਸਤੇ SIT ਬਣਾਉਣੀ, ਔਰ ਜਾਂਚ ਦੀ ਕੋਈ ਸੀਮਾ ਨਹੀਂ ਰੱਖੀ ਗਈ, ਜਾਂਚ ਦੀ ਕੋਈ ਸੀਮਾ ਨਹੀਂ ਰੱਖੀ ਗਈ ਉਹਨੇ, ਕੋਈ ਸੀਮਾ ਨਹੀਂ ਰੱਖੀ। ਕਿ ਮੈਂ ਪਹਿਲੇ ਦਿਨ ਗੱਲ ਕਹੀ ਸੀ ਜਦੋਂ ਤੁਸੀਂ 30 ਤਰੀਕ ਨੂੰ ਜਾਂ ਮੈਂ 1 ਤਰੀਕ ਨੂੰ ਤੁਸੀਂ ਜਲੰਧਰ ਬਾਰੇ ਪੁੱਛਿਆ ਸੀ ਤੇ ਇਹਦੀ ਗੱਲ ਚੱਲੀ ਸੀ, ਉਸ ਦਿਨ ਇਹ ਗੱਲ ਹੋਈ ਸੀ ਵੀ ਇਹ 8 ਤਰੀਕ ਤੱਕ ਟਾਲਣ ਦਾ ਯਤਨ ਕਰਨਗੇ, 9 ਨੂੰ ਤੇ ਖਤਮ ਹੋ ਜਾਣਾ, 10 ਨੂੰ ਇਲੈਕਸ਼ਨ ਹੈ, ਇਹ ਟਾਲਣ ਦਾ ਯਤਨ ਕਰਨਗੇ, ਟਾਲ ਕੇ ਇਸ ਗੱਲ ਨੂੰ ਠੰਡੇ ਬਸਤੇ ਚ ਜਿਹੜੇ ਉਹ ਬਸਤੇ ਚ ਪਾਉਣ ਦਾ ਯਤਨ ਕਰਨਗੇ। ਉਹ ਠੰਡੇ ਬਸਤੇ ਚ SIT ਬਣਾ ਕੇ ਪਾਤਾ, ਹੁਣ SIT ਉੱਤੇ ਦਬਾਅ ਪਾਏਗੀ ਜਿਹੜਾ ਮਤਲਬ ਉਹ ਜਿਹੜਾ ਸਧਾਰਨ ਜਿਹਾ ਬੰਦਾ ਮੁੰਡਾ ਜਿਹਦੇ ਉੱਤੇ ਦਬਾਅ ਪੈ ਜਾਏਗਾ।
ਔਰ ਇਹੋ ਜਿਹੇ ਕਈ ਮਤਲਬ ਨੇ ਜਿਹੜੀ ਕਿ ਸਰਕਾਰ ਨੂੰ ਬਣਦਾ ਸੀ ਵੀ ਜੇ ਅਗਰ ਸ਼ਿਕਾਇਤ ਆਈ ਹੈ ਜੇ ਕਿਸੇ ਦੂਜੀ ਪਾਰਟੀ ਦੇ ਬੰਦੇ ਦੀ ਸ਼ਿਕਾਇਤ ਆਉਂਦੀ ਤੇ ਇਮੀਡੀਏਟਲੀ ਉਹਦੇ ਖਿਲਾਫ਼ ਪਰਚਾ ਦਰਜ ਹੋ ਜਾਣਾ ਸੀ। ਸੁਖਪਾਲ ਖਹਿਰੇ ਨੇ ਜਦੋਂ ਇਹ ਗੱਲ ਕਹੀ ਹੈ ਤੇ ਸੁਖਪਾਲ ਖਹਿਰੇ ਦੇ ਖਿਲਾਫ਼ ਇੱਕ ਹੋਰ ਧਾਰਾ ਲਾ ਕੇ ਉੱਤੇ ਪਰਚਾ ਦਰਜ ਕਰਤਾ। ਬਿਲਕੁਲ। ਸੋ ਇਹ ਜਿਹੜੀ ਪਾਰਸ਼ਲਿਟੀ ਹੈ ਜਾਂ ਇਹ ਜਿਹੜੀ ਬਦਲਾ ਲਊ ਨੀਤੀ ਹੈ ਇਹ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਕਦੇ ਇਹ ਨਹੀਂ ਵੀ ਆਮ ਆਦਮੀ ਪਾਰਟੀ ਨੇ ਕੀਤਾ ਤੇ ਪਹਿਲੀਆਂ ਨੇ ਨਹੀਂ ਕੀਤਾ ਕਰਦੀਆਂ ਪਹਿਲੀਆਂ ਵੀ ਏਦਾਂ ਹੀ ਰਹੀਆਂ ਨੇ ਔਰ ਪਹਿਲੀਆਂ ਨੂੰ ਜਿਹੜੀ ਸਜ਼ਾ ਮਿਲੀ ਹੈ ਉਹ ਹੁਣ ਸਰਕਾਰ ਚੋਂ ਲਾਂਭੇ ਨੇ ਇਸ ਕਰਕੇ ਲਾਂਭੇ ਨੇ ਕਿ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਪਿੰਡ ਵਾਏ ਨੇ। ਬਹੁਤ ਬਹੁਤ ਸ਼ੁਕਰੀਆ। ਆਮ ਆਦਮੀ ਪਾਰਟੀ ਜਿਹੜੀ ਆ ਉਸ ਰਸਤੇ ਤੇ ਚੱਲੀ ਹੋਈ ਹੈ। ਜੀ ਸ਼ੁਕਰੀਆ ਲੈਲ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਲੋਕਾਂ ਨੇ ਇਹਨੂੰ ਤੇ ਬਦਲ ਚੁਣਿਆ ਸੀ ਤੇ ਅੱਜ ਵੀ ਜਲੰਧਰ ਦੀ ਵੀ ਗੱਲ ਸਪਸ਼ਟ ਹੈ ਤੇ ਜਲੰਧਰ ਦੇ ਲੋਕਾਂ ਨੂੰ ਵੀ ਸੋਚ ਸਮਝ ਕੇ ਜਿਹੜੀ ਆ ਵੋਟ ਦੀ ਆਪਣੀ ਵਰਤੋਂ ਕਰਨੀ ਚਾਹੀਦੀ ਆ। ਇਹ ਭੁੱਲ ਜਾਣਾ ਚਾਹੀਦਾ ਵੀ ਅਸੀਂ ਦਲਿਤ ਆ, ਇਹ ਭੁੱਲ ਜਾਣਾ ਚਾਹੀਦਾ ਵੀ ਅਸੀਂ ਹਿੰਦੂ ਆ, ਇਹ ਭੁੱਲ ਜਾਣਾ ਚਾਹੀਦਾ ਵੀ ਅਸੀਂ ਸਿੱਖ ਆ, ਅਸੀਂ ਭੁੱਲ ਜਾਣਾ ਚਾਹੀਦਾ ਇਹ ਸਾਰੇ ਕੁਝ ਨੂੰ। ਉਹਨਾਂ ਨੂੰ ਸਿਰਫ ਚਾਹੀਦਾ ਵੀ ਜਿਹੜਾ ਪਾਰਟੀ ਵਿਕਾਸ ਦੀ ਗੱਲ ਕਰਦੀ ਹੈ ਜਲੰਧਰ ਦੀ ਇੰਡਸਟਰੀ ਨੂੰ ਵਾਪਸ ਲਿਆ ਸਕਦੀ ਹੈ, ਜਲੰਧਰ ਦੇ ਕਾਰੋਬਾਰ ਨੂੰ ਕਾਰੋਬਾਰੀਆਂ ਨੂੰ ਮੌਕਾ ਦੇ ਸਕਦੀ ਹੈ ਔਰ ਉਸ ਪਾਰਟੀ ਨੂੰ ਜਾਂ ਉਸ ਪਾਰਟੀ ਦੇ ਨੁਮਾਇੰਦੇ ਨੂੰ ਜਿਹੜੀਆਂ ਵੋਟਾਂ ਪਾ ਕੇ ਜਿਤਾਉਣ ਦੀ ਲੋੜ ਹੈ ਤਾਂ ਕਿ ਉਹ ਸਾਡਾ ਉੱਥੇ ਅਸੈਂਬਲੀ ਪਾਰਲੀਮੈਂਟ ਜਾ ਕੇ ਆਪਣੀ ਗੱਲ ਤਾਂ ਕਰੇ। ਜੀ ਜੀ, ਇਹ ਤਾਂ ਸੁੱਤੇ ਰਹਿੰਦੇ ਨੇ। ਸੋ ਇਸ ਕਰਕੇ ਜੇ ਸੱਤਾ ਨੇ ਪਹਿਲਾਂ ਕੁਛ ਨੀ ਕੀਤਾ, ਸੱਤਾ ਚੋਂ ਚਾਰ ਬੰਦੇ ਰਾਜ ਸਭਾ ਮੈਂਬਰ ਨੇ ਜਿਹਦੇ ਵਿੱਚ ਮਤਲਬ ਜਿਹੜੇ ਭਜਨ ਵੀ ਸੀ ਸਾਡਾ ਮਿੱਤਲ ਹੈ, ਪਾਤਕ ਹੈ, ਫਿਰ ਦੂਜਾ ਕੀ ਹੋਇਆ ਨਾਮ ਸੰਤ ਸੀਚੇਵਾਲ, ਇਹ ਸਾਰੇ ਜਿਹੜੇ ਬੰਦੇ ਨੇ ਉਹਨਾਂ ਨੇ ਆਪੋ ਆਪਣੇ ਕਾਰੋਬਾਰ ਸਟੈਬਲਿਸ਼ ਕਰ ਲਿਆ। ਬਿਲਕੁਲ ਬਿਲਕੁਲ। ਪਰ ਦੂਜੇ ਪਾਸੇ ਜਿਹੜੀ ਆਮ ਪਬਲਿਕ ਦੀ ਜਿਹੜੀ ਡਿਮਾਂਡ ਹੈ, ਆਮ ਪਬਲਿਕ ਦੀ ਜਿਹੜੀਆਂ ਲੋੜਾਂ ਨੇ, ਆਮ ਪਬਲਿਕ ਦੀ ਜਿਹੜੀ ਮੰਗ ਹੈ ਉਹ ਰਾਜ ਸਭਾ ਚ ਰੱਖਣ ਤੋਂ ਬਹੁਤ ਬਹੁਤ ਸ਼ੁਕਰੀਆ। ਸ਼ੁਕਰੀਆ ਲਹਿਲ ਸਾਹਿਬ, ਸ਼ੁਕਰੀਆ, ਬਹੁਤ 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 ਧੰਨਵਾਦ। ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਸਾਡੇ ਨਾਲ ਰਣਜੀਤ ਸਿੰਘ ਜੀ ਲਹਿਲ ਕੈਨੇਡਾ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਪੰਜਾਬ ਮਸਲਿਆਂ 'ਤੇ। ਦੋਸਤੋ ਸਾਡੀ ਛੋਟੀ ਜਿਹੀ ਪੇਸ਼ਕਸ਼ ਸੀਗੀ, ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ 'ਤੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦੇ ਦਿਓ, ਰੱਬ ਰਾਖਾ।